ਪ੍ਰਦੇਸ਼ ਵਿੱਚ ਸਕੂਲਾਂ ਨੂੰ ਚਲਾਨ ਨੂੰ ਲੈ ਕੇ ਰਾਜਨੀਤੀ ਗਰਮਾਈ ਹੋਈ ਹੈ ਇਸੇ ਵਿੱਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿੱਥੇ ਕਿ 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀ ਤਾਂ ਹਨ ਲੇਕਿਨ ਇਹਨਾਂ ਨੂੰ ਪੜ੍ਹਾਉਣ ਦੇ ਲਈ ਅਧਿਆਪਕ ਹੀ ਨਹੀਂ ਹਨ ਸਰਹੱਦੀ ਇਲਾਕੇ ਸਰਗੜਾ ਦਾ ਇੱਕ ਸਕੂਲ ਜੋ ਖੁਦ ਆਪਣੇ ਉੱਪਰ ਇੱਕ ਸਵਾਲ ਹੈ ਨਹੀਂ ਸਿਰਫ 3 ਸਬਜੈਕਟ ਦੇ ਟੀਚਰ ਆ ਪੀਟੀ ਸਰ ਆ ਸਾਇੰਸ ਟੀਚਰ ਆ ਤੇ ਕੰਪਿਊਟਰ ਟੀਚਰ ਆ ਇਹਨਾਂ ਨੂੰ ਨੁਕਸਾਨ ਹੋ ਰਿਹਾ ਪੜ੍ਹਾਈ ਦਾ ਪੜ੍ਹਾਈ ਦਾ ਨੁਕਸਾਨ ਤਾਂ ਬਹੁਤ ਹੋ ਰਿਹਾ ਆ ਪਰ ਥੋੜਾ ਬਹੁਤਾ ਕਰ ਰਹੇ ਹਾਂ ਜਿੱਦਾਂ ਹੋ ਸਕਦਾ ਰਿਜ਼ਲਟ ਟੀਚਰ ਦੇ ਬਿਨਾਂ ਕਿੱਦਾਂ ਹੋ ਸਕਦਾ ਟੀਚਰ ਚਾਹੀਦੇ ਬਸ अपने दफ्तर विभाग नूं लिख के दिता जांदा पोस्टां बारे ते हुण रैशनलाइजेशन जिहड़ी है हो रही है विभाग वल्लों ਤੇ ਉਹਦੇ ਵਿੱਚ ਜਿਹੜੀਆਂ ਸਾਰੀਆਂ ਪੋਸਟਾਂ ਜਿਹੜੀਆਂ ਜਿਹੜੇ ਸਕੂਲਾਂ 'ਚ ਵੀ ਘੱਟ ਆ ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਜਿਹੜੇ ਬੱਚੇ ਸਾਰੇ ਪਾਸ ਹੋ ਗਏ ਇਸ ਮਾਮਲੇ 'ਚ ਵਿਭਾਗ ਨੂੰ ਦੱਸਿਆ ਜਾਏਗਾ ਇਹਦੇ ਬਾਰੇ ਜਿਹੜੀ ਇਨਫੋਰਮੇਸ਼ਨ ਹੈ ਇਹ ਸਾਰੀ ਜਿਹੜੀ ਹੈ ਸਕੂਲ ਲੈਵਲ 'ਤੇ ਹੈ ਅਤੇ ਸਕੂਲ ਲੈਵਲ ਤੋਂ ਕਲੈਕਟ ਕੀਤੀ ਜਾਏਗੀ ਕਿਉਂਕਿ ਹਾਲੇ ਮੇਰੇ ਧਿਆਨ 'ਚ ਨਹੀਂ ਹੈ ਵੀ ਕਿਹੜੇ ਸਕੂਲ 'ਚ ਕਿੰਨੇ ਬੱਚੇ ਪਾਸ ਹੋਏ ਅੰਮ੍ਰਿਤਸਰ ਤੋਂ ਗੁਰਸੇਵਕ ਦੇ ਨਾਲ ਨਵਿੰਦਰਪਾਲ ਸਿੰਘ ਚਮਕ ਦੀ ਰਿਪੋਰਟ ਚੈਨਲ 2